अस्सलाम वालेकुम जनाब, की हाल चाल है? ठीक ठाक है? उम्मीद करना सुनाओ तू बोलना पहला उम्मीद करना सारे ठीक होणगे। ते अज दी वीडियो करने शुरू। ते टाइम रात दे 11 बज गए ने ते व्लॉग भी हुण शुरू करन लगे हैं। ते अज जनाब असी पिंड पड़ियार फिरन डे आं ते अगों भी दस डेरा भी दस केड़ा आहो सारे पहुंच जान। ते जनाब कज़न आया लाहौरों ते बाहरों आया ते ओहदे हत्थ एक चीज़ आई है, वो भी नाल नाल तुहानूं दिखाने आ। ते वो फिलहाल बंदे बैठे उन्होंने को बैठा ते उतों फ्री हो के अब दोपहर दे आ गए हैं ते दोपहर का इंतजार डे आ करन ते वो सानू लारे लप्पे ला रहा ते चीज़ बड़ी स्पैशल है, गिफ्ट आया बहुत। 10,000 मुतालबा हो रहा ਉਹਦਾ 10,000 ਮੁਤਾਲਬਾ ਹੋ ਰਿਹਾ, ਕਦੀ ਕਹਿ ਰਿਹਾ ਉੱਥੇ ਰਹਿ ਗਿਆ ਤੇ ਕਦੀ ਆ ਨਾਰਾਜ਼ ਡਿੱਗ ਪਿਆ ਕਦੀ ਕੋਈ ਚੀਜ਼। ਆ ਵੇਖੋ ਟੈਲੈਂਟ ਆ ਅੱਜ ਭਾਜੀ ਉਹਨਾਂ ਦੇ। ਆਓ ਭਾਈ ਹੈ ਕੁਛ ਸ਼ਾਇਦ ਦੇਖ ਲਓ, ਨਹੀਂ ਤੇ ਅਸੀਂ ਵੀ ਸਮਝ ਜਾ ਕੇ ਅਸੀਂ ਜੇ 11 ਵਜੇ ਖੱਜਲ ਹੋਣ ਡੇ ਆ। 10,000 ਰੁਪਇਆ ਲਿਆਓ ਤੇ ਲੈ ਲਓ। ਅੱਛਾ ਸੋਚ ਲੈ, ਸੋਚਿਆ ਹੋਰ ਵੀ ਕੰਮ ਹੈ ਤੈਨੂੰ ਮੇਰੇ ਨਾਲ, ਤੇ ਇਹ ਨਾ ਹੋਏ ਕਿ ਤੂੰ ਲੱਖਾਂ 'ਚ ਨੁਕਸਾਨ ਪਾਈਏ ਤੇ ਇਸ ਲਈ ਟਾਈਮ ਨਾਲ ਹੀ ਨਾ ਮੇਰੇ ਨਾਲ ਉਂਝ ਹੀ ਡੀਲ ਕਰ ਲੈ। ਜਨਾਬ ਤੁਹਾਨੂੰ ਦੱਸਦੇ ਹਾਂ ਕਿ ਸਾਡਾ ਕੀ ਗਿਫਟ ਆਇਆ। ਸਾਡਾ ਗਿਫਟ ਜਨਾਬ ਆਈਫੋਨ 14 ਪ੍ਰੋ ਆਇਆ ਤੇ ਉਹ ਜਨਾਬ ਸਾਨੂੰ ਤੰਗ ਡਿਆ ਕਰਨ ਤੇ ਉਹਦੇ ਲਈ ਜਨਾਬ ਅਸੀਂ ਸੁਬਾਹ ਦਾ ਨਾ ਕਵਰ ਲੈ ਕੇ ਆਏ ਹਾਂ ਤੇ ਨਾਲ ਗਲਾਸ ਲੈ ਕੇ ਆਏ ਆ ਜੀ। ਗਲਾਸ ਤੇ ਇਹ 2,000 ਖਰਚਾ ਆ ਤੇ ਵੇਖੋ ਸਾਨੂੰ ਸਵੇਰ ਦੇ ਤੰਗ ਕਰਨ ਡਿਆ ਤੇ ਹੁਣ ਕੀ ਬਣਦਾ ਸਾਡੇ ਨਾਲ। ਪ੍ਰੈਂਕ ਹੀ ਨਾ ਹੋਈਏ, ਬੰਦਾ ਸਾਡਾ ਖਰਾਬ ਹੈ ਨਾ, ਵਿਗੜ ਗਿਆ। ਪ੍ਰੈਂਕ ਹੀ ਨਾ ਹੋਈਏ, 2,000 ਵੀ ਲਾ ਲਿਆ। ਕੋ ਜਨਾਬ ਇਹ ਚੀਜ਼ ਸਪੈਸ਼ਲ ਜਨਾਬ ਕਵਰ ਲੈ ਕੇ ਆਇਆ, ਨਾਲ ਸਪੈਸ਼ਲ ਗਲਾਸ ਆਂਦਾ ਤੇ ਇਹ ਜਨਾਬ ਸਵੇਰ ਦੇ ਇੰਜ ਹੀ ਰੁੱਖੇ ਪਏ ਨੇ। ਆਹੋ ਯਾ ਨਾ ਮੁੰਡਿਆ ਕਿੱਧਰ ਆ ਗਿਆ ਇਹ ਵਲੌਗ ਚ ਆ ਗਈ। ਤੇਰਾ ਕਹਿਣਾ ਕਿ ਨਹੀਂ ਇਹ ਜੀ ਇਹ ਡੰਡਾ ਸਾਡੇ ਹੱਥ ਚੜ ਗਿਆ ਜੇ ਉਹ ਡਾਊਨ ਨੂੰ ਕੀ ਆ ਗਿਆ ਹੋ ਗਈ ਹੈ। ਇਹ ਟੁੱਟ ਗਿਆ ਜੇ, ਹੁਣ ਸਿੱਧ ਪੱਤਰ ਕਰਨਗੇ ਇਹਦੀ। ਹਾਂ ਕੱਢ ਫੜਾ। ਦਿਸ ਇਜ਼ ਅਡਾਪਟਰ। ਇਹ ਤੇਰੇ ਫੋਨ ਦਾ? ਲਾਓ ਜੀ ਜੀ ਆਈਫੋਨ 14 ਪ੍ਰੋ ਆਈਫੋਨ 14 ਸਿਲਵਰ ਹੀ ਕਮਾ ਸ਼ਰ। ਲਓ ਜਨਾਬ, ਇਹ ਲਓ ਜੀ। ਇਹ ਤਾਂ ਮੇਰੇ ਮੂੰਹ ਵੀ ਕਰਨਾ ਹੈ। ਸਾਡੀ ਵੀਡੀਓ ਬਣ ਗਈ ਹੈ ਇਹਨੂੰ ਰੱਖ ਲੈ। ਲਓ ਜਨਾਬ ਆਪਣਾ ਆਈਫੋਨ 14 ਪ੍ਰੋ ਆ ਗਿਆ ਸਿਲਵਰ ਕਲਰ 'ਚ ਤੇ ਇਹ ਜਨਾਬ ਮੇਰੇ ਭਰਾ ਨੇ ਭੇਜਿਆ ਤੇ ਇਹਦੀ ਹੁਣ ਅਨਬਾਕਸਿੰਗ ਕਰਾਂਗੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਤੇ ਉਹਦਾ ਨਾਲ ਸ਼ੁਕਰੀਆ ਅਦਾ ਕਰਾਂਗੇ। ਚਲੋ ਜੀ ਚਲੋ ਜੀ ਮੂੰਹ ਨਹੀਂ ਨਾ ਹੋਣੇ, ਨਾਲ ਇੱਕ ਤੇ ਗਈ ਜੇ ਆ ਫਿਰ ਮੂੰਹ ਨਹੀਂ ਨਾ ਹੋਣੇ ਸਹੀ। ਤੇ ਦੂਸਰੀ ਵੀ ਗਈ ਜੇ ਆ। ਓਏ ਹੋਏ ਇਹ ਤਾਂ ਕੰਮ ਖਰਾਬ ਹੈ। ਲਓ ਜਨਾਬ ਵਕਤ ਖਤ ਬਿਸਮਿਲ੍ਲਾ। ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਜਨਾਬ। ਬਿਸਮਿਲ੍ਲਾ। ਆ ਸੀਗਾ ਇਹ ਟਾਣੀ ਹਾਲ ਤੇ ਲਾ ਦੂੰ। ਅੱਛਾ ਲਓ ਜਨਾਬ ਕੀ ਬਾਤ ਹੈ। ਆ ਜੀ ਆਪਣਾ ਫੋਨ ਆ ਗਿਆ ਤੇ ਆ ਜਨਾਬ ਦੀ ਅਨਬਾਕਸਿੰਗ ਵੀ ਹੋ ਗਈ ਹੈ। ਓਏ ਕੀ ਬਾਤ ਭੈਣ ਚਮਕ ਅੱਖਾਂ 'ਚ ਪੈਂਦੀ ਆ ਇਹ ਪਰਾਂ ਕਾਲੇ ਨੂੰ। ਆ ਵੇਖੋ 4.5 ਲੱਖ ਦਾ ਫੋਨ ਦੇ ਨਾਲ ਵੇਖੋ ਇਹਦੇ ਆ ਇੱਕ ਆ ਦਿੱਤੀ ਨੇ ਏਡੀ ਇੱਕ ਲੀਡ। ਪਾਗਲ ਹੋ ਗਏ ਨੇ। ਉਹਦੇ ਨਾਲ ਜਨਾਬ ਆ ਲੈਦਾ ਲੈਣਾ ਪਿਆ ਸਾਨੂੰ। ਇਹਦੀ ਅਨਬਾਕਸਿੰਗ ਅਸੀਂ ਕਰਨੇ ਆ। ਇਹਦੀ ਅਨਬਾਕਸਿੰਗ ਤੁਸੀਂ ਕਰੋ ਜੀ। ਆ ਲੈਦਾ ਲੈਣਾ ਪਿਆ। ਆ ਕੀ ਚੀਜ਼ ਹੈ? ਉਹ ਪਿੰਨ ਇੱਕ ਦਿੱਤੀ ਨੇ ਨਾਲ ਤੇ ਬਾਕੀ ਆਈਫੋਨ ਦੇ ਕੋਈ ਡਿਟੇਲ ਇਹਦੇ ਵਿੱਚ। ਮਾਮਾ ਮੈਨੂੰ ਲੱਗਦਾ ਡਿਟੇਲ ਹੀ ਇਹ ਤਾਂ ਅਨਬਾਕਸਿੰਗ ਹੈ ਤੇ ਸ਼ੱਦਦ ਹੋ ਰਿਹਾ। ਸ਼ੱਦਦ ਹੀ ਹੈ। ਬੜੀ ਖਤਰਨਾਕ ਪੈਕਿੰਗ ਕੀਤੀ ਇਹਨਾਂ ਨੇ। ਜਰਮਨ ਦੀ ਪਾਕਿਸਤਾਨ ਦੀ ਕੈਨੇਡਾ ਇਸ ਲਈ ਖਤਰਨਾਕ ਹੈ। ਲਓ ਜੀ ਇਹ ਵੀ ਹੋ ਗਿਆ ਤੇ ਇਹਨੂੰ ਜਨਾਬ ਇਹਨੂੰ ਟਰਾਈ ਕਰਨੇ ਆ ਤੇ ਆ ਜੀ ਆਪਣਾ ਫੋਨ ਹੈ। ਇੱਧਰ ਕਰੋ ਆ ਵੇਖੋ ਕੀ ਬਾਤ ਹੈ। ਆਂ ਤੇ ਕੱਢ ਲੈ ਤੂੰ। ਪਹਿਲਾਂ ਕਵਰ ਨੂੰ ਚਾੜ ਲਈ। ਮੈਂ ਚਾੜਨਾ ਫਿਰ ਮੈਂ ਕਰਦਾ ਗਲਾਸ ਤੂੰ ਚਾੜ।
ਆ ਜਨਾਬ ਕਵਰ ਫਿਰ ਤੇ ਬਚੇ ਜਾਂਦੇ ਸਾਰੇ ਨੇ ਪ੍ਰੋਟੈਕਟਰ ਦੇਖੋ ਕੀ ਚੰਨ ਚਾੜਦੇ ਨੇ ਸਾਥੀ ਸਫਾਈ ਵੇਖਣੀ ਨੂੰ ਬਸ ਡਾਕਟਰ ਨਹੀਂ ਛੱਡਦੇ ਸਿਰ ਪਿਛਾ ਕਰ ਆਪਣਾ ਘੁੰਮੀ ਜਾਣਾ ਵਿੱਚ ਲੋਕ ਸੌਂਦੇ ਤੇ ਇੱਥੇ ਅਨਬਾਕਸਿੰਗਾਂ ਹੁੰਦੀਆਂ ਨੇ ਚੱਲਿਆ ਇਹ ਤਾਂ ਕੈਟਾਗਰੀਆਂ ਆਵੇ ਅਨਬਾਕਸਿੰਗ ਗਏ ਓਹੋ ਬਾਜਵਾ 600 ਗਿਆ ਹੀ 600 ਗਿਆ ਗਿਆ ਤੇ ਗਿਆ ਕਿਉਂ ਓਏ ਆ ਜਿਹੜੀ ਸਾਈਡ ਸੀ ਨਾ ਇਹ ਉੱਤੇ ਆਣੀ ਸੀ ਇੱਧਰ ਛੱਡਦੇ ਉੱਥੇ ਹੀ ਰੱਖੀਏ ਅੱਛਾ ਨਹੀਂ ਕਾਰੀਗਰ ਫਿਰ ਤੂੰ ਨਾ ਅੱਗੇ ਆ ਮੜਾ ਐ ਲੈ ਕੈਮਰਾ ਘਰ ਦਰ ਆ ਕੇ ਨੂੰ ਬਿਸਮਿल्लाह ਬਾਜਾ ਨੇ ਬਿਸਮਿल्लाह ਨਹੀਂ ਪੜੀ ਬਾਜਵਾ ਇਸ ਫੋਨ 'ਚ ਮੇਰਾ ਵੀ ਹੈ ਠੀਕ ਹੈ ਵਲੌਗਿੰਗ ਕਰ ਰਿਹਾ ਮੈਂ ਠੀਕ ਹੈ ਤੇਰੀਆਂ ਫੋਟੋਆਂ ਦੋ ਖਿੱਚਦੇ ਆ 75 ਹੀ ਮੈਂ ਬਿਸਮਿल्लाह ਪੜੀ ਹੈ ਮੈਂ ਵੀ ਪੜੀ ਸੀ ਤੂੰ ਮਸ਼ਦੀਕ ਬਣਿਆ ਹੈ ਕਦੇ ਹੋ ਜਾ ਕੀ ਹੈ ਹੈਲੋ ਇਹ ਵੇਖੋ ਜੀ ਆਪਾ ਖਾਬਾ ਇਹ ਮਲਾਈ ਜੇ ਪਾਕਿਸਤਾਨ ਪਾਕਿਸਤਾਨ ਚ ਅਸੀਂ ਚੋਰੀ ਇਹਨੂੰ ਮਲਾਈ ਸਿਲੈਕਟ ਕਰ ਦੇ ਪਿਆ ਬਾਅਦ ਚ ਬਦਲੇਗਾ ਲਓ ਜਨਾਬ ਸੈਟਿੰਗ ਕਰ ਲਈਏ ਤੇ ਓਪਨ ਜਨਾਬ ਚੱਲਣ ਲੱਗਾ ਫੋਨ ਆ ਲਓ ਜੀ ਕੀ ਬਾਤ ਹੈ ਸੈਟਿੰਗ ਹੋ ਗਈ ਫੋਨ ਦੀ ਪੋਟਾ ਬਾਅਦ ਚ ਲਾਈਦਾ ਪਹਿਲਾਂ ਸਕਰੀਨ ਬਦਲ ਕਰਦੀ ਸਹੀ ਹੈ ਚਾਰਜਿੰਗ ਕਰ ਲਈ ਤੇ ਚੱਲ ਗਿਆ ਹੁਣ ਇਹਨੂੰ ਚਾਰਜਿੰਗ ਲਾਵਾਂਗੇ ਤੇ ਫਿਰ ਜਿਹੜਾ ਆਪਾਂ ਡਾਟਾ ਸ਼ਾਟਾ ਆ ਉਹ ਕਰ ਲਾਂਗੇ ਬਾਕੀ ਫੋਨ ਆਨ ਹੋ ਗਿਆ ਤੇ ਇਹ ਜਨਾਬ ਮੇਰੇ ਭਰਾ ਨੇ ਮੇਰਾ ਭਰਾ ਰਮੀਜ਼ ਅਹਿਮਦ ਬਾਜਵਾ ਸਾਹਿਬ ਉਹਨਾਂ ਨੇ ਭੇਜਿਆ ਤੋਹਫਾ ਸਪੈਸ਼ਲ ਗਿਫਟ ਇਹ ਅੱਜ ਦਾ ਤੇ ਇਹਦੀ ਅਨਬਾਕਸਿੰਗ ਕਰਕੇ ਤੁਹਾਨੂੰ ਦਿਖਾਈ ਹੈ ਤੇ ਇਹ ਉਹਨਾਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਨੇ ਆ ਥੈਂਕਫੁਲ ਆ ਉਹਨਾਂ ਕਿ ਜਨਾਬ ਉੱਥੋਂ ਸਾਡੇ ਸਪੈਸ਼ਲ ਗਿਫਟ ਭੇਜਿਆ ਤੇ ਇਹ ਜਨਾਬ ਸਾਨੂੰ ਦਿਲੀ ਖੁਸ਼ੀ ਹੋਈ ਹੈ ਤੇ ਬਾਕੀ ਧਿਆਨ ਤੂੰ ਰੱਖਿਓ 15 ਆਣਾ ਲੈ ਤੇ ਫਿਰ ਭੇਜ ਦਿਓ ਭੈੜੀ ਵਧੀਆ ਐ ਵਾਪਸ ਕਰ ਦਿਆਂਗੇ ਨਾ ਐ ਵਾਪਸ ਕਰ ਦਿਆਂਗੇ ਅੱਛਾ ਜਿਹੜੀ ਵੀਡੀਓ ਬਣਾਈ ਉਹ ਦੂਸਰੇ ਫੋਨ ਤੇ ਉਹ ਲਈ ਅਪਲੋਡ ਕਰਾਂਗੇ ਅੱਗੋਂ ਸਾਡੇ ਵੀਡੀਓ ਨਾਲ ਆਈਫੋਨ 14 ਪ੍ਰੋ ਤੇ ਆਏਗੀ ਤੇ ਅੱਜ ਦੀ ਵੀਡੀਓ ਇੱਥੇ ਖਤਮ ਕਰਨੇ ਆ ਤੇ ਮਿਲਾਂਗੇ ਅਗਲੀ ਵੀਡੀਓ 'ਚ ਦੁਆਵਾਂ ਜੀ ਯਾਦ ਰੱਖਿਓ ਤੇ ਜੇ ਤੁਸੀਂ ਚਾਹੁੰਦੇ ਹੋ ਤੁਸੀਂ ਐਨੀਆਂ ਵੀਡੀਓ ਵੇਖਣਾ ਚਾਹੁੰਦੇ ਹੋ ਤੇ ਸਬਸਕ੍ਰਾਈਬ ਕਰੋ ਸਾਨੂੰ ਬਾਅਦ ਵਿੱਚ ਯਾਰ ਤੁਹਾਡੇ ਕਿਉਂ ਯਾਰ ਮੈਂ ਮੇਰੀ ਪ੍ਰਮੋਸ਼ਨ ਕਰ ਉਹ ਰਿਹਾ ਨਹੀਂ ਤਾਂ ਮਿਹਰਬਾਨੀ ਠੀਕ ਹੈ ਟਾਟਾ ਬਾਏ ਬਾਏ ਕਰਦੇ ਟਾਟਾ